दोस्तों तुम देख रहे हो बाबूशाही टाइम्स, मैं दीदार सिंह गुरना थोड़ा सारा का स्वागत करता है। दोस्तों अज पंजाब दे विच करफ्यू लगे नूं लगभग 2 महीने के करीब टाइम होने वाला कुछ दिनों तक। इस करफ्यू दौरान जिहड़े आम वर्ग है, मिडल क्लास है, हाई क्लास है, लोगों को बहुत प्रॉब्लम आई हैं। पर अज असी गल करांगे किसानां दी कि किसानां नूं कीड़ी कीड़ी प्रॉब्लम आई इस करफ्यू दौरान, उन्हां दी कीड़ी फसल प्रॉपर विकी नहीं, कीड़ा उन्हां नूं घाटा पिया, क्योंकि उन्हां दे नाल सहायक धंधे भी सी, कुछ पोल्ट्री का जिहड़े हैगे ने किसान काम करदे ने, कुछ सब्जी का करदे ने, जिहड़ा डेली बेसिस वाला काम है। सो अज साडे नाल गल कर लई जिला परिषद साबका चेयरमैन बलजीत सिंह भुट्टा ने। सब तो पहला असीं उन्हां दा स्वागत करांगे। भुट्टा साहब तुहाडा बाबूशाही स्वागत है जी। चेयरमैन साहब तुसीं रूट लैवल ते जुड़े होए हो, किसानी नाल भी खुद भी जुड़े होए हो, तुहाडा किसानां नाल राबता है। जिहड़ी सब तो वड्डी प्रॉब्लम किसानां नूं आई सब्जी दी, उहदे बारे तुसीं की कहना चाहोगे? देखो पहली गल तो यह भी लॉकडाउन के दौरान जिहड़ा किसान है उन्हूं बहुत जिहड़ियां मारा ने वह झलनिया पईआं ने। हालांकि अजे किसानी की इन्नी गल नहीं की जा रही, अजे जिहड़ा होर वर्गों की सारिआं की गल की जाती है, चाहे कोई व्यापारी वर्ग आ, चाहे इंडस्ट्रियलिस्ट ने, चाहे मजदूर है, चाहे कोई किसी किस्म का भी व्यापार चल रहा उसकी गल की जाती है। पर किसान भी मैं समझता बहुत बड़िया बड़िया जिहड़ियां इस लॉकडाउन के दौरान जिहड़ियां समस्याएं आईआं ने, जिवें तुसीं सब्जी की गल की है पहला। सब्जी के देखो गल यह भी जो लॉकडाउन होया देश दे विच करोना वायरस की बीमारी आई तो लोगों को एकदम एक गल का डर भी हो गया भी किसी की हाथ की असी चीज़ खावे पता नहीं सानू कितने अगे बीमारी ना लग जाए, यह भी एक कारण बनया। और दूजा सरकार ने जो ये लॉकडाउन हो गया तो जी जी सब्जी है वह मंडिया चाण तो जी काफ़ी रुकावट आई, उन्होंने किसानों को पास नहीं मिले, मंडी लिया नहीं सके। और काफ़ी हूँ असी जिमें अज के दिन भी सरहद के मंडी एक दिन बंद है, एक दिन चलती है, राजवीरे केस बद गए उत्थे लगातार बंद हो गई। तो सब्जी की इन्नी दुर्दशा हो गई भी जिहड़ी सब्जी 20 रुपए किलो किसान की बिक रही थी वह किसानों रस्त्या सड़कों पर सुटनी पई, वह किसानों जे 20 रुपए वाली किलो 1 रुपए किलो च देनी पई, बल्कि कोई खरीददार ही नहीं सी। इत्थे तक जिहड़ी किसानों समस्या पई है, मैं अज तुहानू दसदा मैं अज रेट लए जो तुम मेरे नाल गल की, मैं उस समय ही जिहड़े रेट तुरंत जाके मंडी के मैं पुछ के भी की रेट मिलती है जी। और देखो तुम मैं लिस्ट बनाई है अज के रेटा की भी किसान को कितनी मार पै रही है। पहली गल खीरा 3 रुपए किलो उस किसान का 2 रुपए किलो बिक रहा, और मार्केट के जिहड़ा खीरा 15 रुपए किलो तक बिक रहा है, और इस तरीके बताऊँ ने 7 रुपए किलो बिक रहे, मार्केट 30 रुपए बिक रहे हैं, शिमला मिर्च 5 रुपए 4 रुपए बिक रही है, मार्केट 20 रुपए बिक रही है, जिहड़ी मिर्च है हरी वह इत्थे 10 रुपए किलो बिक रही है। किसान की जिहड़ी लोग खरीद रहे हैं वह 40 रुपए किलो खरीद रहे हैं, प्याज 7 रुपए किलो बिक रहा है इत्थे मंडी च किसान का, अगे 20 रुपए लोग खरीद रहे हैं। इस तरीके भिंडी 20 रुपए बिक रही, अगे 30 मिल रही है, जिहड़ा वड्डा कद्दू है हलवा कद्दू वह 2-3 रुपए किलो तक बिक रहा है, लोगों अगे 15-20 रुपए मिल रहा है, टमाटर 7 रुपए किसान का बिक रहा है, अगे 20 रुपए 25 रुपए बिक रहा है। इस तरीके सारिया सब्जियां जिहड़ियां वो सब्जियां किसानों अज इन्नी बड़ी समस्यावां लियाउण च आईआं, लियाउण तो बाद फिर इत्थे जिवें कई बार मंडियां बंद हो गई जां अगे बिक नहीं रही जां जिहड़े लोगों के पास नहीं बन रहे, चाहे वह मंडी बेचण वाला सीगा, बड़ियां इस दे दौरान मैं समझदा वो किसानों जिन्हां ने लखां रुपए ला के सब्जी पैदा की सी वो सब्जी की एड्डी मार दे लिया गए भी उन्होंने जिहड़ा घाटा आने वाले समय से सालों बधी 2 साल के घट्टो घट्टो घाटा पूरा नहीं हो सकता, क्योंकि उन्होंने फसल की तुड़ाई का समा सी और उन्होंने पूरा मुल नहीं मिलिया, और हुण वो जिहड़ी फसल है वह लगन तो हट गई, वह चाहे शिमला मिर्च है चाहे खीरा है वह घट गई। मैं समझता वो जिहड़ा घाटा पूरा नहीं किया जाता जिस हिसाब से सब्जी का घाटा पिया किसानों। चेयरमैन साहब सब्जी तो जिहड़ी अगली गल आ गई वह आ गई किसानी के सहायक धंधे, वह भी अपने जिवें दुध है, कोई पोल्ट्री के अंडे ने, कोई मच्छी फार्म है किसी का, वह भी दुध की भी देखो डेली सप्लाई है, दुध डेली बेचना पैंदा है। सो तुसी रूट लैवल पर जाके देखे भी जी किसानों दुध बेचण च या जिहड़े पोल्ट्री वाले ने उन्होंने की प्रॉब्लम आई है? देखो दुध के यही इसे यही चीज़ बिल्कुल सेम डिटो दुध के प्रॉब्लम आई है, दूजिया के पहला पास नहीं बने, उस तो बाद जो दुध है दुध के इन्नी घट्टो घट 1.5 महीने तक 1.5-2 महीने तक जो दुध लगातार बड़े डेयरी फार्म ने जोड़े देखो छोड़ थोड़ा दुध सगा जो 5 किलो 10 किलो उन्हें सांभ लिया, पर जिदा बड़ा डेयरी फार्म है जिसे को 50 किलो 40 किलो 30 किलो क्वंटल 1.5 क्वंटल 2 क्वंटल दुध है वह कितने लैके जाता। मैं समझा उन्होंने 2-2 महीने लोगों को एड्या उन्होंने खुराकों भी कटाइया पशुआ दियाँ तो उदे नाल भी दुध जिहड़ा उन्हां तों सांभिया नहीं गया, और इन्ना जिहड़ा घाटा वो डेयरी वाले नूं इन्ना तां घाटा पिया। पोल्ट्री का तुसीं रोज़ रोजाना देखते हो भी पोल्ट्री दे विच बड़ा वड्डा जिहड़ा घाटा पोल्ट्री फार्म वाले नूं झलना पिया, और इसे क्योंकि इस तों बिना एक होर बहुत वड्डी समस्या आई
जिथे इलाके दे विच खास करके पिंडां दे विच जिहड़े पिंड दे विच इक पॉजिटिव केस आ गया, चलो ना जाने किसी पिंड च आ भी गया, तां उत्थे जिहड़ी सारे पिंड नूं मार पई, सारे पिंड नूं मार की पई, क्योंकि एक जे पिंड दे विच इक पॉजिटिव केस आ गया तां सारा पिंड 21 दिन वास्ते तां 15 दिन वास्ते लॉकडाउन करता, और उत्थे सारे पिंड दीआं उत्थे जिहड़ियां डेयरियां ने उह बंद हो गईआं, और उत्थों ना दुद्ध कोई लैके जाण वाला सीगा, ना उहनां दुद्ध कितें पाउण दित्ता जा रिहा सीगा, पर दूजिआं दा छोट दित्ती गई सी ना जी, ना जिहड़ा पिंड लॉकडाउन हो गया उत्थे डेयरियां भी बंद हो गईआं, तुसीं जा के देख सकदे हो, उह पिंडां नूं बड़ी वड्डी मार पई है भी जिहड़ी दुद्ध लैके आउण च दुद्ध लैके जाण च उत्थे बंदे करता उन्होंने बिल्कुल ही, हालांकि चाहिए यह सीगा जिथे लॉकडाउन असी कीता जिहड़े जिथे कोई पॉजिटिव आया केस तां वह बंदे दे जिथे तक टच सीगे उन्हां नूं क्वारंटाइन कीता जांदा, ते जां फिर उन्हूं आपां जिहड़ा उन्हां दे नेड़ले संबंधां नूं किसे साइड ते किते रखदे एकांतवास करदे, पर सारे पिंड नूं इह लॉकडाउन करता जां इलाके नूं लॉकडाउन करता, उहदे नाल जिहड़ा पोल्ट्री फार्म साडे डेयरी दे धंदे इह सारिआं ते बहुत वड्डी जिहड़ी मार है उह पई है। चेयरमैन साहब, सब तो वड्डी जिहड़ी अगली गल आपां किसानी बारे करांगे उह सीगी कणक दी खरीद दी गल, सरकार वालों दावा किया गया कि असी ने जी पूरा प्रबंध किया, किसानों के बकायदा पास बनाए गए, देखो हुण जिहड़ा कणक दा सीजन वो अपने एंड वाले मूवमेंट ते है, सरकार वालों कहा जा रहा है कि असी प्रोपर तरीके नाल कणक खरीदीए, कणक खरीदण जिहड़े जिहड़े सरकार दे प्रबंध सीगे भी प्रोपर किसानों नूं पास रिलीज़ होणगे, 24 घंटे च खरीद होगी, 48 घंटे च पेमेंट होगी, तो 72 घंटिया दे विच लिफ्टिंग होगी, ਇਹ ਪ੍ਰਬੰਧ ਜਿਹੜਾ ਸਰਕਾਰ ਦਾ ਸੀਗਾ, ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਸਾਡਾ ਜੀ ਇਹ ਪੂਰਾ ਕਾਮਯਾਬ ਰਿਹਾ, ਅਸੀਂ ਕਿਸਾਨਾਂ ਜਿਹੜੀ ਫਸਲ ਹੈ ਪੂਰੇ ਤਰੀਕੇ ਨਾਲ ਅਸੀਂ ਚੱਕ ਲਈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਦੇਖੋ ਪਹਿਲੀ ਗੱਲ ਤਾਂ ਇਹ ਵੀ ਜਦੋਂ ਕਿਸਾਨਾਂ ਦੀ ਜਿਹੜੀ ਫਸਲ ਆਈ ਕਣਕ ਦੀ ਤਾਂ ਕਿਸਾਨਾਂ ਨੂੰ ਪਾਸ ਲੈਣ ਦੇ ਵਿੱਚ ਬੜੀ ਆੜ੍ਹਤੀਆਂ ਨੂੰ ਕਿਸਾਨਾਂ ਨੂੰ ਬੜੀ ਵੱਡੀ ਸਮੱਸਿਆ ਆਈ, ਇੱਥੇ ਤੱਕ ਵੀ ਦੇਖਿਆ ਗਿਆ 20-20 ਟਰਾਲੀਆਂ 15-15 ਟਰਾਲੀਆਂ ਪਿੰਡਾਂ ਮੰਡੀਆਂ ਦੇ ਗੇਟਾਂ ਤੋਂ ਟਰਾਲੀਆਂ ਵਾਪਸ ਮੁੜ ਗਈਆਂ, ਉਹਨਾਂ ਕੋਲ ਪਾਸ ਨਹੀਂ ਸੀਗੇ ਜਾਂ ਕਿਸੇ ਨੂੰ ਜਿਹੜਾ ਉਹਦੇ ਜਿਹੜਾ ਕੋਈ ਮਾਊਚਰ ਦਾ ਕੋਈ ਇੱਕ ਅੱਧਾ ਮਾਊਚਰ ਦਾ ਕਿਤੇ ਫਰਕ ਸੀਗਾ, ਉਹਨਾਂ ਦੇ ਟਰਾਲੀਆਂ ਵਾਪਸ ਗਈਆਂ, ਜਾਂ ਕਿਸੇ ਨੂੰ ਉੱਥੋਂ ਜਦੋਂ ਜਿਹੜਾ ਪਾਸ ਨਾ ਮਿਲਣ 'ਚ ਲੋਕਾਂ ਨੂੰ ਉਹਨਾਂ ਨੂੰ ਘਰਾਂ 'ਚ ਢੇਰੀ ਕਰਨਾ ਪਿਆ ਮਾਲ ਆਪਣਾ ਸਾਰਾ, ਕਿਉਂਕਿ ਟਰਾਲੀ ਦਾ ਦੂਜੇ ਦਿਨ ਫਿਰ ਕਿਸਾਨ ਨੂੰ ਚਾਹੀਦੀ ਹੈ, ਉਹ ਜਿਹੜਾ ਸਾਰਾ ਜਿਹੜਾ ਦੁਬਾਰਾ ਡਬਲ ਲੇਬਰ ਪੈ ਗਈ ਕਿਸਾਨ ਨੂੰ, ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕਰਦੇ ਹੋ 24 ਘੰਟੇ ਦੇ ਵਿੱਚ ਪੇਮੈਂਟ, 48 ਘੰਟੇ ਦੇ ਵਿੱਚ ਪੇਮੈਂਟ, ਇਹ ਸਾਰੇ ਦਬਾਵੇ ਖੋਖਲੇ ਨੇ, ਅੱਜ ਵੀ ਕਿਸਾਨਾਂ ਦੀ 15 ਦਿਨ ਦੀ ਜਿਹੜੀ ਪੇਮੈਂਟ ਹੈ 12 ਦਿਨ ਦੀ ਪੇਮੈਂਟ ਅਜੇ ਵੀ ਕਿਸਾਨਾਂ ਦੀ ਰਹਿੰਦੀ ਹੈ ਪੈਂਡਿੰਗ ਹੈ, ਔਰ ਦੂਜੀ ਗੱਲ ਤੁਸੀਂ ਜਿਹੜੀ ਲਿਫਟਿੰਗ ਵਾਲੀ ਗੱਲ ਕਰਦੇ ਹੋ, ਲਿਫਟਿੰਗ ਅੱਜ ਤੁਸੀਂ ਸਰੰਦ ਮੰਡੀ 'ਚ ਜਾਇਓ, ਕਿਸੇ ਮੰਡੀ 'ਚ ਜਾ ਕੇ ਦੇਖ ਲਓ ਪੰਜਾਬ ਦੀ 'ਚ ਅੰਬਾਰ ਲੱਗੇ ਪਏ ਨੇ, ਕੋਈ ਲਿਫਟਿੰਗ ਨਹੀਂ, ਮੀਂਹ ਪੈ ਰਿਹਾ, ਕਣਕ ਖਰਾਬ ਹੋ ਰਹੀ ਹੈ, ਬਰਦਬਾਰਦਾਨਾ ਖਰਾਬ ਹੋ ਰਿਹਾ, ਮੈਂ ਸਮਝਦਾ ਜਿੰਨੇ ਸਰਕਾਰ ਨੇ ਜਿਹੜੇ ਇਹ ਵਾਅਦੇ ਜੋ ਗੱਲਾਂ ਕੀਤੀਆਂ ਸੀ ਸਾਰੇ ਵਾਅਦੇ ਜਿਹੜੇ ਖੋਖਲੇ ਸਾਬਤ ਹੋਏ ਨੇ, ਅੱਜ ਵੀ ਕਿਸਾਨਾਂ ਦੇ ਘਰਾਂ 'ਚ ਜਿਹੜੀ ਕਣਕ ਦੀ ਫਸਲ ਪਈ ਆ, ਔਰ ਉੱਥੋਂ ਲੱਦ ਗਏ ਦੁਬਾਰਾ ਜਿਹੜੀ ਟਰਾਲੀਆਂ ਦੇ ਵਿੱਚ ਮੰਡੀਆਂ ਦੇ ਵਿੱਚ ਕਿਸਾਨ ਜਿਹੜੇ ਹੁਣ ਤੱਕ ਜਿਹੜੇ ਕਮੀ ਚੇਅਰਮੈਨ ਸਾਹਿਬ ਕਿੱਥੇ ਰਹੀ, ਕਮੀ ਕਿੱਥੇ ਰਹੀ, ਕਮਿਊਨੀਕੇਸ਼ਨ ਗੈਪ ਰਿਹਾ ਜਾਂ ਸਰਕਾਰ ਦਾ ਜਿਹੜਾ ਅਰੇਂਜਮੈਂਟ ਕੀਤਾ ਉਹ ਠੀਕ ਨਹੀਂ ਸੀ? ਸਰਕਾਰ ਪ੍ਰਬੰਧ ਕਰਨ ਦੇ ਵਿੱਚ ਫੇਲ ਸਾਬਤ ਹੋਈ ਹੈ, ਸਰਕਾਰ ਕੋਈ ਪ੍ਰਬੰਧ ਨਹੀਂ ਕਰ ਸਕੀ, ਜੇ ਸਰਕਾਰ ਸਹੀ ਤਰੀਕੇ ਨਾਲ ਪ੍ਰਬੰਧ ਕਰਦੀ ਜਿਹੜੀ ਕਿ ਪਾਸ ਲੈਣ ਦੀ SDMਾਂ ਦੇ ਦਰਵਾਜ਼ਿਆਂ 'ਤੇ ਗੇੜੇ ਕੱਢਣੇ ਪੈਂਦੇ ਸੀ, ਉਹ ਕੱਢਣ ਦੀ ਲੋੜ ਨਹੀਂ ਸੀ, ਬਲਕਿ ਇੱਕ ਜਿਹੜੀ ਸਾਡੇ ਸਾਰੀਆਂ ਯੂਨੀਅਨ ਸੰਸਥਾਵਾਂ ਬਣੀਆਂ ਹੋਈਆਂ ਨੇ ਇਕੱਲੀ ਇਕੱਲੀ ਮੰਡੀ ਦੇ ਵਿੱਚ, ਉਹਨਾਂ ਨੂੰ ਆੜ੍ਹਤੀਆਂ ਨੂੰ ਹੀ ਇਸ ਤਰੀਕੇ ਨਾਲ ਪਾਵਰ ਦਿੱਤੀ ਜਾਂਦੀ ਵੀ ਤੁਸੀਂ ਇੱਕ ਜਾਂ 4 ਜਾਂ 5 ਕਿਸਾਨ ਆਪਣੇ ਮੰਡੀ ਦੇ ਵਿੱਚ ਆਪਣੇ ਤੌਰ 'ਤੇ ਹੀ ਬੁਲਾਓ, ਜੇ ਤੁਸੀਂ ਵੱਧ ਬੁਲਾਓਗੇ ਤੁਹਾਡੇ 'ਤੇ ਕਾਰਵਾਈ ਹੋਊਗੀ, ਲੋਕ ਕਿਸਾਨ ਜਾਂ ਆੜ੍ਹਤੀ ਪਹਿਲਾਂ ਜਾ ਕੇ ਆਪਣੇ ਮਹਿਕਮੇ ਨਾਲ ਸੰਪਰਕ ਕਰਕੇ ਮਾਰਕੀਟ ਕਮੇਟੀ ਨਾਲ ਫਿਰ ਅੱਗੇ ਜਾ ਕੇ SDM ਨਾਲ ਸੰਪਰਕ ਕਰਕੇ ਤਾਂ ਪਾਸ ਇਸ਼ੂ ਹੁੰਦਾ ਸੀ, ਇਸ਼ੂ ਹੋਣ ਤੋਂ ਬਾਅਦ ਫਿਰ ਉਹਦਾ ਕੋਈ ਰਸਤੇ 'ਚ ਖਰਾਬੀ ਹੋ ਗਈ ਜਾਂ ਪਹੁੰਚ ਨਾ ਸਕਿਆ, ਫਿਰ ਉਹ ਬੈਲਟ 24 ਘੰਟੇ ਬਾਅਦ ਦੁਬਾਰਾ ਫਿਰ ਅੱਗੇ ਉਹਦੀ ਕਾਰਵਾਈ ਨਹੀਂ ਹੁੰਦੀ, ਇਸ ਕਰਕੇ ਜਿਹੜਾ ਪਾਸ ਮੰਨਿਆ ਨਹੀਂ ਜਾਂਦਾ, ਸੋ ਇਸ ਕਰਕੇ ਕਿਸਾਨ ਜਿਹੜੇ ਕਾਫੀ ਹੱਦ ਤੱਕ ਜਿਹੜੇ ਕਣਕ ਦੀ ਫਸਲ ਦੇ ਵਿੱਚ ਪਰੇਸ਼ਾਨੀ ਦਾ ਜਿਹੜਾ ਕਿਸਾਨਾਂ ਨੂੰ ਸਾਹਮਣਾ ਕਰਨਾ ਪਿਆ। ਚੇਅਰਮੈਨ ਸਾਹਿਬ, ਇਸ ਤੋਂ ਅਗਲੀ ਗੱਲ, ਚਲੋ ਕਣਕ ਦੀ ਦੇਖੋ ਖਰੀਦ ਜਿੱਥੇ ਕੋਈ ਵੱਧ ਕਰਕੇ ਘੱਟ ਕਰਕੇ ਅਗਲਾ ਸਟੈਪ ਆਪਾਂ ਗੱਲ ਕਰੀਏ ਵੀ ਕਣਕ ਦੀ ਖਰੀਦ ਸਰਕਾਰ ਨੇ ਕਰ ਲਈ, ਪਰ ਇਸ ਤੋਂ ਅਗਲੀ ਗੱਲ ਜਿਹੜੀ ਸਾਡੇ ਝੋਨੇ ਦੀ ਫਸਲ ਹੈ ਉਹ ਲਾਉਂਦੇ ਨੇ ਜੀ ਪ੍ਰਵਾਸੀ ਮਜ਼ਦੂਰ, ਪ੍ਰਵਾਸੀ ਮਜ਼ਦੂਰ ਲੱਖਾਂ ਦੀ ਗਿਣਤੀ 'ਚ ਬਾਹਰ ਜਾ ਰਹੇ ਨੇ, ਲੱਖਾਂ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਤੀ ਆਪਣੇ ਪੂਰੇ ਫਤਿਹਗੜ੍ਹ ਸਾਹਿਬ ਤੋਂ, ਤੁਹਾਡੇ ਰੋਜ਼ ਟ੍ਰੇਨ ਜਾ ਰਹੀ ਹੈ, ਦੂਏ ਤੀਏ ਦਿਨ ਪੰਜਾਬ 'ਚੋਂ ਰੋਜ਼ ਟ੍ਰੇਨਾਂ ਜਾ ਰਹੀਆਂ ਨੇ, ਸੋ ਜਿਹੜੀ ਝੋਨੇ ਦੀ ਫਸਲ ਹੈ ਉਹ ਕਿੱਦਾਂ ਪੂਰ ਚੜੂਗੀ, ਉਹ ਕਿੱਦਾਂ ਲੱਗੂਗੀ, ਕਿਉਂਕਿ ਉਹਦਾ ਇੱਕ ਟਾਈਮ ਪੀਰੀਅਡ ਵੀ ਹੈ ਵੀ ਉਸ ਤੋਂ ਬਾਅਦ ਆਪਾਂ ਲਾ ਨਹੀਂ ਸਕਦੇ? ਦੇਖੋ ਤੁਹਾਡਾ ਇਹ ਬਹੁਤ ਵਧੀਆ ਜਿਹੜਾ ਸਵਾਲ ਆ, ਜਿਹੜਾ ਝੋਨੇ ਦੀ ਫਸਲ, ਅੱਜ ਕਣਕ ਦੀ ਫਸਲ ਦੀ ਗੱਲ ਜਿਹੜੀ ਤੁਸੀਂ ਜਿਵੇਂ ਕੀਤੀ ਹੈ, ਝੋਨੇ ਦੀ ਫਸਲ ਸਾਡੇ ਸਿਰ 'ਤੇ ਖੜੀ ਹੈ, ਇਹ ਸਾਡੇ ਅੱਗੇ ਬਹੁਤ ਵੱਡਾ ਇੱਕ ਚੈਲੰਜ ਹੈ, ਸਰਕਾਰਾਂ ਦੇ ਅੱਗੇ ਵੀ ਔਰ ਕਿਸਾਨ ਦੇ ਅੱਗੇ ਵੀ ਇੱਕ ਚੈਲੰਜ ਖੜਾ ਵੀ ਉਹ ਕਿਵੇਂ ਝੋਨੇ ਦੀ ਫਸਲ ਨੂੰ ਬੀਜੇਗਾ ਔਰ ਕਿਵੇਂ ਉਹ ਪਨੀਰੀਆਂ ਤਿਆਰ ਕਰੂ, ਕਿਵੇਂ ਅੱਗੇ ਬਿਜਾਈ ਹੋਊਗੀ, ਇਹ ਸਾਡੇ ਸਾਹਮਣੇ ਚੈਲੰਜ ਹੈ। ਪਰ ਇੱਕ ਛੋਟੀ ਜਿਹੀ ਗੱਲ ਮੈਂ ਪਹਿਲਾਂ ਜਿਹੜੀ ਤੁਸੀਂ ਗੱਲ ਕਣਕ ਦੀ ਕੀਤੀ ਸੀ ਉਹਦੀ ਇੱਕ ਗੱਲ ਕਹਿਣੀ ਚਾਹੁੰਦਾ ਜੋ ਰਹਿ ਗਈ, ਵੀ ਅੱਜ ਇੱਕ ਸਾਡੇ ਕਿਸਾਨਾਂ ਨੂੰ ਬਹੁਤ ਵੱਡੀ ਜਿਹੜੀ ਮਾਰ ਪਈ ਹੈ,
ਉਹ ਮਾਰ ਇਹ ਪਈ ਆ ਵੀ ਕਣਕ ਦਾ ਝਾੜ ਇੰਨਾ ਜ਼ਿਆਦਾ ਘਟ ਗਿਆ ਵੀ 2 ਕੁਇੰਟਲ ਤੋਂ ਲੈ ਕੇ 12 13 ਕੁਇੰਟਲ ਤੱਕ ਕਣਕ ਦਾ ਝਾੜ ਰਹਿ ਗਿਆ ਜਿਹੜੀ ਕਿ ਕਿਸੇ ਪੋਲੀਟੀਕਲ ਲੀਡਰ ਨੇ ਉਹਨਾਂ ਲੋਕਾਂ ਦੀ ਕਿਸਾਨਾਂ ਦੀ ਸਾਡਿਆਂ ਦੀ ਸਾਰ ਨਹੀਂ ਲਈ ਅੱਜ ਜਿਹੜਾ ਜਿਹੜਾ 40 40 ਹਜ਼ਾਰ ਦੀ 50 50 ਹਜ਼ਾਰ ਦੀ ਏਕੜ ਤੋਂ ਕਣਕ ਹੁੰਦੀ ਸੀ ਅੱਜ ਸਾਡੇ ਫਤਿਹਗੜ੍ਹ ਜ਼ਿਲ੍ਹੇ 'ਚ ਤਾਂ ਖਾਸ ਕਰਕੇ ਮੈਂ ਕਹਿੰਦਾ 2-3 ਬਲਾਕ ਤਾਂ ਐਸੇ ਨੇ ਜਿਨ੍ਹਾਂ ਦੇ ਵਿੱਚ 2-2 ਕੁਇੰਟਲ 4-4 ਕੁਇੰਟਲ 5-5 ਕੁਇੰਟਲ 7-7 ਕੁਇੰਟਲ ਕਣਕ ਦਾ ਝਾੜ ਰਿਹਾ ਪਰ ਕੋਈ ਬੰਦਾ ਨਹੀਂ ਬੋਲਿਆ ਕਿਸਾਨ ਵਿਚਾਰੇ ਮਜਬੂਰੀ ਬਸ ਲੋਕਡਾਊਨ ਦੇ ਕਰਕੇ ਕੋਈ ਕਿਸੇ ਗੁਹਾਰ ਵੀ ਨਹੀਂ ਲਾ ਸਕੇ ਮੈਂ ਸਮਝਦਾ ਸਰਕਾਰ ਨੂੰ ਇਹਦੇ ਉੱਤੇ ਵੀ ਜ਼ਰੂਰ ਗੌਰ ਕਰਨੀ ਚਾਹੀਦੀ ਜਿਹੜਾ ਇੰਨਾ ਕਣਕ ਦਾ ਝਾੜ ਕੱਟਿਆ ਕੋਈ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਦੂਜੀ ਗੱਲ ਜਿਹੜੀ ਤੁਸੀਂ ਝੋਨੇ ਦੀ ਕੀਤੀ ਹੈ ਝੋਨੇ ਦੀ ਬਹੁਤ ਵੱਡੀ ਸਮੱਸਿਆ ਪਹਿਲੀ ਗੱਲ ਝੋਨੇ ਦੀ ਦੇਖੋ ਅੱਜ ਹੈਗੀ ਸਾਡੇ ਸਾਹਮਣੇ ਸੀਡ ਦੀ ਜਿਹੜਾ ਸੀਡ ਹੈ ਸੀਡ ਅੱਜ ਬਹੁਤ ਜਿਹੜਾ ਜਿਹੜਾ 30 ਰੁਪਏ 40 ਰੁਪਏ ਕਿਲੋ ਸੀਡ ਮਿਲਦਾ ਸੀ ਪਿਛਲੇ ਸਮਿਆਂ 'ਚ ਅੱਜ ਉਹ ਸੀਡ 100 ਰੁਪਏ ਕਿਲੋ ਵੀ ਨਹੀਂ ਮਿਲ ਰਿਹਾ ਖਾਸ ਤੌਰ 'ਤੇ 128 PR 128 PR 129 ਮਾਰਕੀਟ 'ਚ ਅਵੇਲੇਬਲ ਨਹੀਂ 150-150 ਰੁਪਏ ਤੱਕ ਕਿਲੋ ਤੱਕ ਬਲੈਕਮੇਲ ਹੋ ਰਹੀ ਹੈ ਉਹ ਜਿਹੜਾ ਕਿਉਂਕਿ ਉਹਦੇ ਕਈ ਕਾਰਨ ਨੇ ਇੱਕ ਤਾਂ ਜਿਹੜੇ ਲੋਕਾਂ ਕੋਲ ਜਿਹੜਾ ਸੀਡ ਹੈ ਸਿੱਧੀ ਬਿਜਾਈ ਹੋਣ ਕਰਕੇ ਜਿੱਥੇ ਅੱਗੇ ਝੋਨੇ ਦੀ ਬਿਜਾਈ ਜਿਹੜੀ ਪਨੀਰੀ ਅਸੀਂ 3 ਕਿਲੋ ਨਾਲ ਜਿਹੜਾ ਇੱਕ ਬੀਜ ਕਿੱਲਾ ਏਕੜ ਬੀਜ ਲਾਈ ਲਵਾਈ ਹੁੰਦੀ ਸੀ ਅੱਜ ਜੇ ਸਿੱਧੀ ਬਿਜਾਈ ਕਰਦੇ ਹਾਂ ਤਾਂ 8 ਕਿਲੋ ਬੀਜ ਆ ਜਿਹੜਾ ਸਾਡਾ ਇੱਕ ਏਕੜ 'ਚ ਸਿੱਧੀ ਬਿਜਾਈ ਲਈ ਲੱਗਦਾ ਪਰ ਐਡੀ ਜ਼ਿਆਦਾ ਬਲੈਕ ਇੱਕ ਤਾਂ ਉਹ ਮਿਕਦਾਰ ਵੀ ਵੱਧ ਗਈ ਪਰ ਐਡੀ ਬਲੈਕ ਮਿਲਿੰਗ ਹੋ ਰਹੀ ਹੈ ਬੀਜ ਦੇ ਵਿੱਚ ਵੀ 40 ਰੁਪਏ ਕਿਲੋ ਵਾਲਾ 30 ਰੁਪਏ ਕਿਲੋ ਵਾਲਾ ਬੀਜ ਅੱਜ 150 ਰੁਪਏ ਕਿਲੋ ਤੱਕ ਝੋਨੇ ਦਾ ਸੀਡ ਆ ਜਿਹੜਾ ਉਹ ਮਿਲ ਰਿਹਾ ਔਰ ਦੂਜੀ ਗੱਲ ਜਿਹੜੀ ਇਸ ਤੋਂ ਬਾਅਦ ਪਨੀਰੀ ਕਿਸਾਨਾਂ ਨੇ ਬੀਜ ਲਈ ਹੁਣ ਜਾਂ ਬੀਜ ਰਹੇ ਨੇ ਕਿਸਾਨ ਪਰ ਜਿਹੜੀ ਸਿੱਧੀ ਬਿਜਾਈ ਦੀਆਂ ਸਰਕਾਰਾਂ ਗੱਲਾਂ ਕਰਦੀਆਂ ਨੇ ਵੀ ਖੇਤੀਬਾੜੀ ਮਹਿਕਮਾ ਸਾਡਾ ਸਿੱਧੀ ਬਿਜਾਈ ਦੀ ਗੱਲ ਕਰ ਰਿਹਾ ਮੈਂ ਸਮਝਦਾ ਮੈਂ ਅੱਜ ਉਹਨਾਂ ਲੋਕਾਂ ਨੂੰ ਅੱਜ ਉਹਨਾਂ ਅਫਸਰਾਂ ਨੂੰ ਸਵਾਲ ਕਰਨਾ ਚਾਹੁੰਦਾ ਸਾਡੇ ਜਿੰਨੇ ਅਫੀਸਰ ਨੇ ਵੀ ਤੁਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹੋ ਵੀ ਤੁਸੀਂ ਸਿੱਧੀ ਬਿਜਾਈ ਕਰੋ ਸਿੱਧੀ ਬਿਜਾਈ ਵਾਸਤੇ ਪਹਿਲਾਂ ਕਿਸਾਨ ਨੂੰ ਪਾਣੀ ਚਾਹੀਦਾ ਜਦ ਪਾਣੀ ਦਾ ਅੱਜ ਸਰਕਾਰ ਨੇ ਫੈਸਲਾ ਕਰਿਆ ਵੀ 10 ਜੂਨ ਤੋਂ ਅਸੀਂ ਬਿਜਲੀ ਦੇਵਾਂਗੇ 10 ਜੂਨ ਤੋਂ ਝੋਨੇ ਦੀ ਲਵਾਈ ਹੈ ਪਰ ਜੇ ਕਿਸੇ ਨੇ ਸਿੱਧੀ ਬਿਜਾਈ ਕਰਨੀ ਹੈ ਤਾਂ 20 ਮਈ ਤੋਂ ਜਿਹੜੀ ਸਿੱਧੀ ਬਿਜਾਈ ਬਿਜਾਈ ਜੀਰੀ ਦੀ ਸ਼ੁਰੂ ਹੈ ਪਰ 20 ਮਈ ਤੋਂ ਜੀ ਕੀ ਸਾਨੂੰ ਸਰਕਾਰ ਪੰਜਾਬ ਸਰਕਾਰ 20 ਮਈ ਤੋਂ ਕਿਸਾਨਾਂ ਨੂੰ ਬਿਜਲੀ ਦੇਵੇਗੀ ਜੇ ਤਾਂ ਬਿਜਲੀ 20 ਜਿਹੜੀ 8 ਘੰਟੇ 20 ਮਈ ਤੋਂ ਦਊਗੀ ਫਿਰ ਤੱਕ ਜਿਹੜਾ ਕਿਸਾਨ ਹੈ ਉਹ ਜਿਹੜੀ ਬੀਜ ਪਨੀਰੀ ਜਿਹੜੀ ਸਿੱਧੀ ਬਿਜਾਈ ਕਰ ਸਕਦਾ ਕਿਉਂਕਿ ਜਾਂ ਤਾਂ ਪਹਿਲਾਂ ਜਿਹੜਾ ਖੇਤ ਨੂੰ ਭਰਨਾ ਪੈਣਾ ਪਾਣੀ ਨਾਲ ਉਸ ਤੋਂ ਬਾਅਦ ਉਹਨੂੰ ਉਹਦੇ ਵਿੱਚ ਸੀਡਣਾ ਪੈਣਾ ਸੀਡ ਦੇਣਾ ਪੈਣਾ ਜਾਂ ਫਿਰ ਪਹਿਲਾਂ ਜਿਹੜੀ ਸੁੱਕੀ ਬਿਜਾਈ ਕਰਕੇ ਉਹਦੇ ਬਾਅਦ ਵਿੱਚ ਪਾਣੀ ਦੇਣਾ ਪੈਣਾ ਤਾਂ ਹੀ ਜਿਹੜਾ ਬੀਜ ਆ ਉਹ ਜੰਮੂਗਾ ਸੋ ਇਸ ਕਰਕੇ ਜਿਹੜੀ ਅੱਜ ਇਹ ਬਿਜਾਈ ਦੀ ਇੱਕ ਬਹੁਤ ਵੱਡੀ ਸਾਡੇ ਸਾਹਮਣੇ ਬਿਜਲੀ ਦੀ ਬਹੁਤ ਵੱਡੀ ਸਮੱਸਿਆ ਸਰਕਾਰਾਂ ਨੂੰ ਬਿਜਲੀ ਵੱਲ ਧਿਆਨ ਦੇਣਾ ਪੈਣਾ ਦੂਜੀ ਗੱਲ ਜਿਹੜੀ ਲੇਬਰ ਦੀ ਹੈ ਲੇਬਰ ਦਾ ਸਰਕਾਰ ਪ੍ਰਬੰਧ ਨਹੀਂ ਕਰ ਸਕੀ ਸਰਕਾਰ ਨੇ ਅੱਜ ਜਿਹੜੇ ਸਾਡੇ ਮਜ਼ਦੂਰ ਇੱਥੋਂ ਜਾ ਰਹੇ ਨੇ ਜੇ ਤੁਰ ਕੇ ਜਾ ਰਹੇ ਆ ਗੱਡੀ ਦੀਆਂ ਲਾਈਨਾਂ ਦੇ ਪੈਰਾਂ ਤੇ ਛਾਲੇ ਹੋਏ ਪਏ ਨੇ ਬਹੁਤ ਬੁਰਾ ਹਾਲ ਹੈ ਵੀ ਐਂ ਲੱਗਦਾ ਵੀ ਜਿਵੇਂ ਜਿਵੇਂ ਉਹ ਜਿਹੜੀ ਹਾਲਾਤਾਂ 'ਚ ਨੂੰ ਗੁਜ਼ਰ ਰਹੇ ਨੇ ਵੀ ਮੁੜ ਕੇ ਪੰਜਾਬ ਵਾਪਸ ਨਹੀਂ ਆਉਂਦੇ ਮਜ਼ਦੂਰ ਚਾਹੇ ਉਹ ਇੰਡਸਟਰੀਲਿਸਟ ਨੇ ਉਹਨਾਂ ਦਾ ਨੁਕਸਾਨ ਹੋਣਾ ਚਾਹੇ ਕਿਸਾਨ ਦਾ ਨੁਕਸਾਨ ਹੋਣਾ ਅੱਜ ਜਿਹੜਾ ਕਿਸਾਨ ਹੈ ਉਹਨੂੰ ਝੋਨਿਆਂ ਦੀ ਲਵਾਈ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਣੀ ਹੈ ਸਰਕਾਰ ਦੀ ਨਲੈਕਟੀ ਦੇ ਕਰਕੇ ਸਰਕਾਰ ਉਹਨਾਂ ਨੂੰ ਸਹੀ ਤਰੀਕੇ ਨਾਲ ਰਾਸ਼ਨ ਨਹੀਂ ਪ੍ਰੋਵਾਈਡ ਕਰਾ ਸਕੀ ਸਰਕਾਰ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜਾ ਜਿੰਨੇ ਉਹਨੇ ਸਹੂਲਤਾਂ ਪ੍ਰਬੰਧਾਂ ਦੀ ਲੋੜ ਸੀ ਉਹ ਜਿਹੜੇ ਸਾਡੇ ਪ੍ਰਦੇਸੀ ਲੋਕ ਸੀ ਉਹਨਾਂ ਦਾ ਪ੍ਰਬੰਧ ਨਹੀਂ ਕਰ ਸਕੀ ਇਸ ਕਰਕੇ ਲੇਬਰ ਸਾਡੀ ਸਾਰੀ ਪੰਜਾਬ ਦੇ ਵਿੱਚੋਂ ਬਾਹਰ ਚਲੇਗੀ ਔਰ ਇਹਦੇ ਲਈ ਸਿੱਧੇ ਸਿੱਧਾ ਸਾਰਾ ਕਸੂਰ ਆ ਜਿਹੜਾ ਇਹ ਸਰਕਾਰ ਦਾ ਸਰਕਾਰ ਇਹਦੀ ਜ਼ਿੰਮੇਵਾਰ ਆ ਸੋ ਇਸ ਕਰਕੇ ਸਰਕਾਰ ਜ਼ਿੰਮੇਵਾਰੀਆਂ ਤੋਂ ਭੱਜੀ ਆ ਇਹਦੇ ਲਈ ਸਾਨੂੰ ਆਉਣ ਵਾਲੇ ਸਮੇਂ 'ਚ ਸਾਰੇ ਪੰਜਾਬ ਦੇ ਲੋਕਾਂ ਨੂੰ ਬੜਾ ਵੱਡਾ ਜਿਹੜਾ ਖਮਿਆਜ਼ਾ ਸਾਨੂੰ ਭੁਗਤਣਾ ਲੋਕਾਂ ਨੂੰ ਭੁਗਤਣਾ ਪੈਣਾ ਦੋਸਤੋ ਇਹ ਸੀਗੇ ਜ਼ਿਲ੍ਹਾ ਪ੍ਰੀਸ਼ਦ ਸਾਬਕਾ ਚੇਅਰਮੈਨ ਸਰਦਾਰ ਬਲਜੀਤ ਸਿੰਘ ਭੁੱਟਾ ਉਹਨਾਂ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਬੜਾ ਵਿਸਤਾਰਪੂਰਵਕ ਜ਼ਿਕਰ ਕੀਤਾ ਹੈ ਉਹਨਾਂ ਨੇ ਦੱਸਿਆ ਵੀ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਨਹੀਂ ਕੀਤੇ ਗਏ ਉਹ ਇਦਾਂ ਕੀਤੇ ਜਾਣੇ ਚਾਹੀਦੇ ਸੀ ਸੋ ਜਲਦੀ ਤੁਹਾਡੇ ਨਾਲ ਇੱਕ ਨਵੇਂ ਮਹਿਮਾਨਾਂ ਹਾਜ਼ਰ ਹੋਵਾਂਗਾ ਤਦ ਤੱਕ ਲਈ ਥੈਂਕ ਯੂ।